हाय फ्रेंड्स, बनाना रिपब्लिक तो एक बार फिर मैं अमरजीत, मेरे नाम नीतीश जी, तुहाडे लई एक नवा विषय लेके आ रहे हैं। इलेक्शन 2019 लोक सभा इलेक्शन 2019 इहदे उत्ते नीतीश जी तो जानना चाहवांगे कि उन्होंने की व्यूज ने। मैं ये सोचदा कि आ जिहड़ियां 3 इलेक्शन ने विधानसभा दी, राजस्थान, मध्य प्रदेश और छत्तीसगढ़, तय करनगियां कि 2019 के रिजल्ट की होंगे। नीतीश जी, तुहाडा की विचार है? सर, मेरे ऑब्जरवेशन के हिसाब न, पोलिटिकल ऑब्जरवेशन के हिसाब न, छत्तीसगढ़ का किला ही बच रहा है। अच्छा जी, शायद मोदी भगतान थोड़ी गल बुरी लगे, पर राजस्थान का किला मध्य प्रदेश का किला ढह रहा। इतने सहमत नहीं है। ओके, चलो आने वाला टाइम दस देगा। अपन मैं इतने सोच रहा कि मोदी साहब अपना छत्तीसगढ़ से मध्य प्रदेश का किला शायद बचा लेंगे। ओके, राजस्थान डिगदा होया देखता, पर राजस्थान सर हिस्टोरिकली रिपीट बहुत घट हो कि पार्टी ने रिपीट कर लिया हो, पर असल च एंटी इनकमेंसी बहुत हद दी है, 15 साल की व्यापक वर्ग के घोटाले भी हुए ने। ठीक है ना, वो डायरेक्टली इनडायरेक्टली छिट्टे जड़े शिवराज जी ते पै रहे थे। शिवराज जी ते वैसे भी एक राजनीतिक मौसम हुंदा ही है कि 15 साल एक गवर्नमेंट लै गई है, एंटी इनकमेंसी नॉर्मली नैचुरली भी क्रिएट हो जाती है। हो सकता है बीजेपी के वीर ने बहुत अच्छा काम किया। बेसिकली फैक्टर पता की है, मैं गल पूरी तरह सहमत है कि बीजेपी ने जिहड़ा भी काम किया है रिपीट 3 बारी ऑलरेडी 3 बारी हो चुके ने शिवराज जी। मेरा विषय जो है ना कि उन्होंने जितन दे विच कांग्रेस का बहुत वड्डा हाथ है। देखो, होप फॉर द बेस्ट, मिड दिसंबर भी आवांगे कि रिजर्वेशन ठीक रही। बाकी कोई मान वाली गल नहीं है, अपना अपना मनमोहन सरकार दी भी देखी अपने दोनों जिहड़े अपने वीर भरा ने ना, आपां भैण भरा जिहड़े आ समझदे आ कि भाई मोदी साहब और मनमोहन सिंह जी ये सेंटर पॉइंट हैगे ने, ते आपां इन्हां नूं ऑब्जर्व कर रहे हैं। 10 साल ऑब्जर्व किया, पिछले 4.5 साल च मोदी साहब ऑब्जर्व कर रहे हैं। बेसिकली सर ये सरकार दे लोको पायलट ने, ये सरकार एक रेल गड्डी है जिसके ड्राइवर ने मोदी साहब या मनमोहन सिंह। पर बेसिकली सेंटर पॉइंट जिहड़ा ना, जो साडी ऑब्जरवेशन है उसके हिसाब नाल सेंटर पॉइंट मनमोहन सिंह जी का हमेशा 10 जनपद रहा। ठीक है ना, सोनिया मैडम जी की रिहायश, ठीक है, और मोदी साहब साथ सेंटर पॉइंट बहुत दूर है सर, बहुत दूर है। बेसिकली आप कह सकते हैं कि सरकार भावे चेहरे जेड़े मर्जी हो, पर सरकार बन दी 10 जनपद नागपुर तो। सर ये 10 जनपद और की कर रहे हैं नागपुर वाले, ये ट्रेन जेड़ा गार्ड काम करता ना। हरी झंडी दी ड्राइवर चल पिया, ठीक है, लाल झंडी दी ड्राइवर रुक गया, अगला स्टेशन ते आ गए चल पे, चेंजिंग कोई करनी, शंटिंग करनी, जो होना है ड्राइवर इज जस्ट ए मतलब बस ऑटोमेटिक वर्षन से पा के चल पा, काम सारा गार्ड का मतलब बाइया नु पता नहीं होना कि दुनिया की सब तो लंबी ट्रेन है। तुम दसन चलिया मोदी साहब ने ड्राइवर ने गड्डी जी साउथ ब्लॉक च खड़ी है, साउथ ब्लॉक जिहड़ा कि प्रधानमंत्री साहब का पीएमओ ऑफिस, प्राइम मिनिस्टर ऑफिस, लास्ट बोगी जी है ना जिस गार्ड है नागपुर च ने 1400-1500 किलोमीटर दूर, 1400-1500 किलोमीटर लंबी ट्रेन, लंबी ट्रेन दुनिया की कोई ट्रेन नहीं इन लंबी की। बकरी गल मोदी साहब कई बार लोको पायलट तो पायलट हायर भी कर लेंगे, एविएशन सैक्टर चल पाते हैं आस्ट्रेलिया अमरीका घूमन, उदो जहाज हायर कर लेंगे, पर परमिशन नागपुर, नागपुर कला संतरी नहीं दे रहा वीरो, नागपुर सानू सरकार भी दे रहा। ठीक है ना, चंगी माड़ी जो भी है ना अमरजीत जी, वह चीज जी सानू नागपुर तो ही मिलती है। नोटबंदी नागपुर तो मिली, आरक्षण से कोई गल आई नागपुर तो मिलिया। ठीक है ना, यह नागपुर ही है जिहड़ा एस सी एस टी एक्ट का अध्यादेश लिया के एस सी एस टी लोगों को खुश करता, उन्होंने खुश करता, सुप्रीम कोर्ट की जजमेंट थी। हाँ, पर पलटता आप उत्ते नहीं जाना चाहते। ठीक है ना, उन्होंने देखो एक मार्जिनलाइज कम्युनिटी नू राइट मिलिया है, राइट मिलिया है। ठीक है ना, ते वो बड़ी अच्छी गल सी कि इन्होंने अध्यादेश लिया, पर मेरा दिमाग ना थोड़ा जा उदो थोड़ा डाउटफुल जहा जाता है कि भाई 2-3 हजार किलोमीटर दूर केरला च भी एक इंसीडेंट होया, सबरीमाला मंदिर से जजमेंट आई कि लेडीज नू अलाउ किया जाए मंदिर मत्था टेकन का, 12-13 साल की लेडीज तो लैके 55-60 साल की लेडीज अलाउ नहीं है सबरीमाला मंदिर हिस्टोरिकली। ठीक है ना, ये पिछे कुछ अपने सनातन इशूज ने हिंदू धर्म के, सर उ प्रॉब्लम होने दी
ਅਧਿਆਦੇਸ਼ ਨਹੀਂ ਆਇਆ ਸੁਪਰੀਮ ਕੋਰਟ ਦੀ ਜਜਮੈਂਟ ਨੂੰ ਪਲਟਣ ਦਾ ਕੋਈ ਅਧਿਆਦੇਸ਼ ਬੀਜੇਪੀ ਗੌਰਮੈਂਟ ਨੇ ਨਹੀਂ ਲੈਣਾ ਹਾਂ ਵੈਰੀ ਸਿੰਪਲ ਸਰ ਬਿਕੋਜ਼ ਬੀਜੇਪੀ ਇਜ਼ ਇਨ ਦਾ ਓਪੋਜੀਸ਼ਨ ਇਨ ਦੈਟ ਪਾਰਟ ਕੇਰਲਾ ਕੇਰਲਾ ਦੇ ਵਿੱਚ ਵੈਸੇ ਵੀ ਐਕਸਪੈਂਡ ਹੋ ਰਹੇ ਨੇ ਪਿਛਲੇ 15-20 ਸਾਲ ਚ ਤੇ ਅੱਜ ਦੀ ਪੋਜੀਸ਼ਨ ਚ ਕੇਰਲਾ ਚ ਇਹਨਾਂ ਦੀ ਪੋਜੀਸ਼ਨ ਇੱਕ ਅੱਛੀ ਪੋਜੀਸ਼ਨ ਬਣ ਚੁੱਕੀ ਹੈ ਰਾਈਟ ਵਿੰਗ ਜਿਹੜੀ ਆ ਉਹ ਅਪਰੋਚ ਕਾਫੀ ਫਲੋਰਿਸ਼ ਹੋ ਰਹੀ ਹੈ ਠੀਕ ਹੈ ਨਾ ਹੁਣ ਵੀਰ ਜੀ ਗੱਲ ਮੇਨ ਇਹ ਹੈ ਕਿ ਮੋਦੀ ਸਾਹਿਬ ਉਹਨਾਂ ਨੂੰ ਆਪਾਂ ਮਤਲਬ ਵਿਕਾਸ ਪੁਰਸ਼ ਕਹਿੰਦੇ ਹਾਂ ਪਟੇਲ ਜੀ ਨੂੰ ਲੋਹ ਪੁਰਸ਼ ਕਹਿੰਦੇ ਹਾਂ ਕਿਸੇ ਨੂੰ ਕੋਈ ਪੁਰਸ਼ ਕਹਿੰਦੇ ਆ ਲੋਡ ਆਫ ਮਹਾਂਪੁਰਸ਼ ਨੇ ਠੀਕ ਹੈ ਨਾ ਇਹ ਸਾਡੀ ਪਟੇਲ ਸਾਹਿਬ ਉਹਨਾਂ ਦੀ ਤੇ ਚਲੋ ਕੋਈ ਬਰਾਬਰੀ ਕਰ ਹੀ ਨਹੀਂ ਸਕਦਾ ਜੋ ਇਤਿਹਾਸ ਆ ਮਤਲਬ ਇਤਿਹਾਸ ਨੇ ਉਹਨਾਂ ਨੂੰ ਇਹ ਚੀਜ਼ ਮਤਲਬ ਮਾਣ ਬਖਸ਼ਿਆ ਠੀਕ ਹੈ ਨਾ ਤੇ ਮੋਦੀ ਸਾਹਿਬ ਨੂੰ ਆਪਾਂ ਵਿਕਾਸ ਪੁਰਸ਼ ਕਹਿੰਦੇ ਪਰ 4.5 ਸਾਲ ਤੋਂ ਨਾ ਮੋਦੀ ਸਾਹਿਬ ਕੋਸ਼ਿਸ਼ ਕਰ ਰਹੇ ਕਿ ਮੈਂ ਵਿਕਾਸ ਦੇ ਪੱਤੇ ਤੇ ਹੀ ਇਲੈਕਸ਼ਨ ਲੜਨਾ 2019 ਹਾਂਜੀ ਬਿਲਕੁਲ ਜਿਹਨੂੰ ਕਾਂਗਰਸ ਕਹਿੰਦੀ ਵਿਕਾਸ ਪਾਗਲ ਹੋ ਗਿਆ ਜਿਹਨੂੰ ਹਾਂ 2019 ਦਾ ਵਿਕਾਸ ਤੋਂ ਹੀ ਇਲੈਕਸ਼ਨ ਲੜਨਾ ਪਰ 2 ਮਹੀਨੇ ਤੋਂ ਨਾਗਪੁਰ ਦੀ ਜਜਮੈਂਟ ਚੇਂਜ ਹੋ ਚੁੱਕੀ ਉਹ ਕੋਈ ਏਦਾਂ ਦਾ ਮੈਂ ਰੋਕੇਟ ਸਾਇੰਸ ਨਾਲ ਹੀ ਕਹਿ ਰਿਹਾ ਤੁਸੀਂ 2 ਮਹੀਨੇ ਦੀ 3 ਮਹੀਨੇ ਦੀ ਪਲਟੋਗੇ ਨਾ ਬਿਲਕੁਲ ਜਿਹੜੇ ਮੈਂ ਟੋਪਿਕ ਤੇ ਆ ਰਿਹਾ ਮਨਜੀਤ ਜੀ ਤੁਸੀਂ ਕਹੋਗੇ ਹਾਂਜੀ ਸਹੀ ਆ ਸਹੀ ਠੀਕ ਹੈ ਠੀਕ ਹੈ ਇਹ 4.5 ਸਾਲ ਦਾ ਲੈ ਕੇ ਗਏ ਜੀ ਕਿ ਆਪਾਂ ਵਿਕਾਸ ਦੇ ਟੋਪਿਕ ਤੇ ਇਲੈਕਸ਼ਨ ਲੜਦੇ ਹਾਂ ਨਾਗਪੁਰ ਨੇ ਸਰ ਅਬਜ਼ਰਵ ਕੀਤਾ ਕਿ ਵਿਕਾਸ ਦੇ ਇਲੈਕਸ਼ਨ ਤੇ ਗੱਲੀ ਨਹੀਂ ਚੱਲੀ ਹੈ ਨਹੀਂ ਚੱਲੀ ਗੱਡੀ ਫੇਰ 80-90 ਦੇ ਰਾਮ ਭਰੋਸੇ ਚੱਲ ਗਈ ਜੀ ਅਸ਼ਵਮੇਧ ਯਾਤਰਾ ਅਡਵਾਨੀ ਸਾਹਿਬ ਦੀ ਤੁਹਾਨੂੰ ਯਾਦ ਛੋਟੇ ਛੋਟੇ ਫਰੰਟ ਪੇਜਾਂ ਤੇ ਪੜ੍ਹਦੇ ਹੀ ਕਿ ਰਾਮ ਮਰਿਆਦਾ ਪੁਰਸ਼ੋਤਮ ਰਾਮ ਚੰਦਰ ਜੀ ਦੇ ਬਰਾਬਰ ਦਾ ਇੱਕ ਕਰੈਕਟਰ ਆਇਆ ਜਿਹੜਾ ਅਸ਼ਵਮੇਧ ਯਾਤਰਾ ਲੈ ਕੇ ਨਿਕਲਿਆ ਰੱਥ ਪੂਰੇ ਇੰਡੀਆ ਦਾ ਚੱਕਰ ਲਾਉਣ ਮਤਲਬ ਇਹ ਫਿਰ ਰਾਮ ਜੀ ਦੀ ਸ਼ਰਨ ਚ ਵਿਕਾਸ ਵਾਲਾ ਪੱਤਾ ਜਿਹੜਾ ਆ ਉਹਨੂੰ ਰੱਖ ਦਿੱਤਾ ਗਿਆ ਜਾਤ ਨਾ ਪੁੱਛੋ ਰਾਮ ਜੀ ਰਾਮ ਜੀ ਦੀ ਜਿਹੜੀ ਲਾਈਨ ਹੈ ਨਾ ਜਾਤ ਨਾ ਪੁੱਛੋ ਰਾਮ ਕੀ ਇਹ ਚ ਸਾਰੀ ਪੋਲੀਟਿਕਸ ਇੰਡੀਆ ਦੀ ਸਮਾਪ ਹੋ ਜਾਂਦੀ ਹੈ ਉਹਦਾ ਕਾਰਨ ਕੀ ਅਸਰ ਸੂਟ ਕਰਦੀ ਹੈ ਜਦੋਂ ਹਿੰਦੂ ਵੋਟ ਪਾਉਣ ਜਾਂਦਾ ਨਾ ਤੇ ਐਸ ਪੀ ਬੀ ਐਸ ਪੀ ਵਰਗੀਆਂ ਪਾਰਟੀਆਂ ਹੋਣ ਤੇ ਨਾ ਉਹ ਵੋਟ ਦੇ ਵਿੱਚ ਡਿਵਾਈਡ ਹੋ ਜਾਂਦਾ ਕੋਈ ਐਸ ਸੀ ਬਣ ਜਾਂਦਾ ਕੋਈ ਓ ਬੀ ਸੀ ਬਣ ਜਾਂਦਾ ਕੋਈ ਯਾਦਵ ਬਣ ਜਾਂਦਾ ਕੋਈ ਦਲਿਤ ਬਣ ਜਾਂਦਾ ਯੂਪੀ ਬਿਹਾਰ ਦੇ ਭਾਜੀ ਮਹਾਂਦਲਿਤ ਵੀ ਜਿਹੜੇ ਮਹਾਂਦਲਿਤ ਵੀ ਬਣ ਜਾਂਦਾ ਪਰ ਜਦੋਂ ਇਹਨਾਂ ਨੂੰ ਆਪਾਂ ਪੋਲਰਾਈਜ਼ ਕਰ ਲੈਂਦੇ ਹਾਂ ਤੇ ਬਾਅਦ ਚ ਮੋਬਲਾਈਜ਼ ਕਰ ਲੈਂਦੇ ਪਹਿਲਾਂ ਇਹਨਾਂ ਨੂੰ ਪੋਲਰਾਈਜ਼ ਕਰ ਲੈਂਦੇ ਹਾਂ ਫਿਰ ਇਹਨਾਂ ਨੂੰ ਮੋਬਲਾਈਜ਼ ਕਰ ਲੈਂਦੇ ਹਾਂ ਇਹਨਾਂ ਨੂੰ ਡਰਾਉਂਦੇ ਹਾਂ ਓਬੀਸੀ ਦੇ ਨਾਂ ਤੇ ਆਜ਼ਮ ਖਾਨ ਦੇ ਨਾਂ ਤੇ ਤੇ ਫਿਰ ਇਹਨਾਂ ਨੂੰ ਆਪਾਂ ਜਦੋਂ ਬੈਲਟ ਬੋਕਸ ਤੱਕ ਲੈ ਕੇ ਆਉਂਦੇ ਹਾਂ ਨਾ ਖਿੱਚ ਧੂ ਕੇ ਮੋਦੀ ਸਾਹਿਬ ਅਮਿਤ ਸ਼ਾਹ ਗੱਡੀ ਚਲਾ ਰਹੇ ਨੇ ਰੱਥ ਤੇ ਉਹਨਾਂ ਨੂੰ ਖਿੱਚ ਕੇ ਬੈਲਟ ਬੋਕਸ ਤੇ ਲਿਆਂਦਾ ਉਹ ਫਿਰ ਯਾਦਵ ਵੀ ਹਿੰਦੂ ਬੰਦਾ ਬ੍ਰਾਹਮਣ ਵੀ ਹਿੰਦੂ ਬੰਦਾ ਠਾਕੁਰ ਵੀ ਹਿੰਦੂ ਬੰਦਾ ਦਲਿਤ ਵੀ ਹਿੰਦੂ ਬੰਦਾ ਉਹ ਸਾਰਿਆਂ ਨੂੰ ਇੱਕ ਆਈਡੈਂਟੀਟੀ ਦਿੱਤੀ ਜਾਂਦੀ ਹੈ ਕਿ ਬਾਈ ਜੀ ਹੁਣ ਹਿੰਦੂ ਬਣ ਜਾਓ ਮੁਸਲਮਾਨ ਆ ਰਹੇ ਜੇ ਓਬੈਸੀ ਆ ਰਿਹਾ ਜੇ ਆਜ਼ਮ ਖਾਨ ਆ ਰਿਹਾ ਜੇ ਜਿੱਦਾਂ ਆਪਣੇ ਮਹਾਂ ਪੰਡਿਤ ਯੋਗੀ ਆਦਿੱਤਿਆਨਾਥ ਜੀ ਤੇਲੰਗਾਨਾ ਗਈ ਲੈਣਾ ਦੇਣਾ ਕੋਈ ਨੀ ਤੇਲੰਗਾਨਾ ਸਟੇਟ ਮਿਲੀ ਸਾਂਭੀ ਜਾਂਦੀ ਸਾਂਭਲੋ ਨਹੀਂ ਸਾਂਭੀ ਜਾਂਦੀ ਤੇ ਚਲੋ ਇਲੈਕਸ਼ਨ ਤੇ ਆਉਣਾ ਹੀ ਹੈ ਜਨਤਾ ਦੀ ਆਵਾਜ਼ ਸਭ ਤੋਂ ਬੜੀ ਆਵਾਜ਼ ਹਮਾਰੇ ਮਾਸ ਬੇਸਿਕਲੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਫਿਰ ਸ਼੍ਰੀ ਰਾਮ ਜੀ ਦੇ ਭਰੋਸੇ ਪਹੁੰਚ ਚੁੱਕੇ ਉਹਨਾਂ ਦੀ ਸ਼ਰਨ ਦੇ ਰਾਮ ਜੀ ਨਈਆ ਪਾਰ ਲਗਾਉਣਗੇ ਇਹ ਹੋਰ ਕੋਈ ਪਾਰ ਨਹੀਂ ਲਗਾ ਸਕਦਾ ਹੋਰ ਕੋਈ ਇਤਿਹਾਸ ਦਾ ਪਤਾ ਸਵੱਛ ਭਾਰਤ ਕੁਛ ਨਹੀਂ ਕੰਮ ਕਰੇਗਾ ਮੰਨਰੇਗਾ ਕੰਮ ਨਹੀਂ ਕਰੇਗੀ ਇਹ ਮੁੱਖ ਮੰਤਰੀ ਸਾਹਿਬ ਨੇ ਯੂਪੀ ਦੇ ਤੇਲੰਗਾਨਾ ਚ ਜਾ ਕੇ ਕਹਿ ਰਹੇ ਨੇ ਕਿ ਬਈ ਓਬੀਸੀ ਸਾਹਿਬ ਨੂੰ ਆਪਣੀ ਗੌਰਮੈਂਟ ਆ ਗਈ ਨਾ ਤੇ ਓਬੀਸੀ ਸਾਹਿਬ ਨੂੰ ਹੈਦਰਾਬਾਦ ਚ ਜਗ੍ਹਾ ਨਹੀਂ ਮਿਲਣੀ ਓਬੀਸੀ ਸਾਹਿਬ ਜਿਹੜੇ ਐਮ ਪੀ ਨੇ ਮੈਨੂੰ ਓਬੀਸੀ ਸਾਹਿਬ ਐਜ ਏ ਕਰੈਕਟਰ ਵੈਸੇ ਵੀ ਪਸੰਦ ਨਹੀਂ ਹੈਗੇ ਪਰ ਐਜ ਏ ਕਰੈਕਟਰ ਪਸੰਦ ਨਾ ਹੋਣਾ ਤੇ ਕਿਸੇ ਇੰਡੀਅਨ ਨੂੰ ਇਹ ਕਹਿਣਾ ਕਿ ਪਾਕਿਸਤਾਨ ਚੱਲ ਜਾਓ ਹੈਦਰਾਬਾਦ ਰਹਿਣ ਵੀ ਦਾਂਗੇ ਇਹ ਜਸਟੀਫਾਈ ਨਹੀਂ ਕਰਦਾ ਜਸਟੀਫਾਈ ਨਹੀਂ ਹੈਗਾ ਠੀਕ ਹੈ ਨਾ ਨਹੀਂ ਬਿਲਕੁਲ ਮੈਂ ਗੱਲ ਪੂਰੀ ਤਰ੍ਹਾਂ ਸਹਿਮਤ ਮੁਲਕ ਕਿਸੇ ਦੇ ਬਾਪ ਦਾ ਨਹੀਂ ਗਾ ਠੀਕ ਹੈ ਨਾ ਮੁਲਕ ਕੌਨਸਟੀਟਿਊਸ਼ਨ ਅਬਾਈਡ ਹੈ ਲਾਅ ਅਬਾਈਡਿੰਗ ਸਿਟੀਜ਼ਨ ਬਣੋ ਤੇ ਕਿਸੇ ਨੂੰ ਆਹ ਧਮਕੀਆਂ ਨਾ ਦੋ ਉਹਨੂੰ ਮੇਨ ਸਟ੍ਰੀਮ ਚ ਲਿਆਓ ਕੋਈ ਗੱਲ ਰੱਖਣੀ ਹੈ ਤੇ ਜਨਤਾ ਸਾਹਮਣੇ ਰੱਖੋ ਤਰਕ ਦੀ ਗੱਲ ਕਰੋ ਕਿਸੇ ਨੂੰ ਕੱਢ ਦਾਂਗੇ ਕਿਸੇ ਨੂੰ ਮਾਰ ਦਾਂਗੇ ਕਿਸੇ ਨੂੰ ਕੱਟ ਦਾਂਗੇ ਤੇ ਵੈਸੇ ਵੀ ਭਗਵਾ ਪਾਏ ਨਾ ਮਤਲਬ ਭਗਵਾ ਪਾਏ ਸੰਤ ਨੂੰ ਅਮਰਜੀਤ ਜੀ ਇਹ ਚੰਗੀਆਂ ਗੱਲਾਂ ਨਹੀਂ ਲੱਗਦੀਆਂ ਠੀਕ ਹੈ ਨਾ ਬਿਲਕੁਲ ਸਰ ਜਦੋਂ ਅਸੀਂ ਕਹਿੰਦੇ ਕਿ ਸਾਡੀ ਰਾਜਨੀਤੀ ਧਰਮ ਤੋਂ ਬਿਨਾ ਨਹੀਂ ਆ ਤੇ ਫਿਰ ਸਾਨੂੰ ਕੁਛ ਧਰਮ ਦੇ ਜਿਹੜੇ ਵਿਚਾਰ ਹੈਗੇ ਉਹਨਾਂ ਨੂੰ ਸਾਰੇ ਨਾ ਮੰਨੋ ਮੈਂ ਮੰਨਦਾ ਰਾਜਨੀਤੀ ਦੇ ਵਿੱਚ ਪੋਸੀਬਲ ਨਹੀਂ ਹੈ ਧਰਮ ਦੇ ਵਿਚਾਰਾਂ ਨੂੰ ਲੈ ਕੇ ਚੱਲਣਾ ਪਰ ਕੁਛ ਜਿਹੜੇ ਵਿਚਾਰ ਹੈ ਜਿਹੜੇ ਮਾਨਵਤਾ ਦੇ ਲਈ ਜ਼ਰੂਰੀ ਆ ਉਹਨਾਂ ਨੂੰ ਤੇ ਅਸੀਂ ਮੰਨ ਸਕਦੇ ਹਾਂ ਨਾ ਪਤਾ ਕੀ ਹੈ ਸਰ ਰਾਮ ਭਰੋਸੇ ਜਾਣ ਦੀ ਜ਼ਰੂਰਤ ਹੈ ਤਾਂ ਪੈ ਰਹੀ ਹੈ ਜੁਡੀਸ਼ੀਅਲ ਰਿਫੋਰਮ ਦੇ ਵਾਅਦੇ ਸੀ ਉਹ ਵੀ ਨਹੀਂ ਪੂਰੇ ਹੋਏ ਆਪਾਂ ਨੋਟਬੰਦੀ ਲਿਆਂਦੀ ਨੋਟਬੰਦੀ 1,500 ਦੇ ਨੋਟਾਂ ਤੋਂ ਤੰਗ ਸੀ ਪਰ ਆਲਰੇਡੀ 2000 ਦਾ ਨੋਟ ਲਿਆਂਦਾ ਇਹ ਸੋਚਿਆ ਕਿ 1,500 ਚ ਡੰਪਿੰਗ ਹੁੰਦੀ ਹੈ ਬਲੈਕ ਮਨੀ ਦੀ ਤੇ 2000 ਚ ਕੀ ਹੋਊਗਾ 2000 ਚ ਕੀ ਹੋਏਗਾ ਇਹਦਾ ਜਵਾਬ ਮਿਲਣਾ ਤੁਸੀਂ ਓਪਰਚੁਨਿਟੀ ਲਿਵਰੇਜ ਦੇ ਰਹੇ ਹੋ ਬਲੈਕ ਮਨੀ ਵਾਲਿਆਂ ਨੂੰ ਕਿ ਬਲੈਕ ਮਨੀ ਵਾਲਿਆਂ ਦੇ ਕੰਟਰੋਲ ਕਰ ਰਹੇ ਹੋ ਸਰ ਲਿਵਰੇਜ ਦੇ ਰਹੇ ਮੈਨੂੰ 1,000 ਦੇ ਨੋਟ 100 ਰੱਖਣੇ ਪੈਣਗੇ ਹੁਣ ਮੇਰਾ 50 ਚ ਸਰ ਜਾਣਾ ਬਸ ਬਸ ਤੇ ਮੋਦੀ ਸਾਹਿਬ ਜਿਹੜੀ ਪ੍ਰੋਪਰਟੀ ਔਰ ਗੋਲਡ ਹੈ ਨਾ
बेसिकली ਇਹਦੇ ਚ ਬਲੈਕ ਮਨੀ ਜਾਂਦੀ ਹੈ ਔਰ ਲੈਂਡ ਰੈਵਨਿਊ ਡਿਪਾਰਟਮੈਂਟ ਤੁਸੀਂ ਸਟੇਟ ਨੂੰ ਦਿੱਤਾ ਹੈ ਕੋਈ ਜੀਐਸਟੀ ਚ ਕੋਈ ਪਰਸੈਂਟੇਜ ਵਧਾ ਦਿਓ ਲੈਂਡ ਰੈਵਨਿਊ ਡਿਪਾਰਟਮੈਂਟ ਆਪਣੇ ਕੋਲ ਕਰ ਲਓ ਫੇਰ ਤੇ ਕੋਈ ਬਲੈਕ ਮਨੀ ਤੇ ਜਰਾ ਮਸਾ ਤੁਸੀਂ ਕੰਟਰੋਲ ਕਰ ਸਕਦੇ ਹੋ ਠੀਕ ਹੈ ਨਾ ਤੇ ਲੈਂਡ ਤੋਂ ਵੱਧ ਬਲੈਕ ਮਨੀ ਕਿਤੇ ਐਡਜਸਟ ਨਹੀਂ ਹੁੰਦੀ ਜੇ ਠੀਕ ਹੈ ਤੇ ਆਪਾਂ ਤਾਂ ਬਾਈ ਇਹੀ ਕਵਾਂਗੇ ਕਿ ਥੋੜਾ ਜਨਤਾ ਜਾਗਰੂਕ ਹੋਵੇ ਤੇ ਰਾਮਚੰਦਰ ਜੀ ਦਾ ਅਯੋਧਿਆ ਮੰਦਿਰ ਬਣਨਾ ਤੇ ਬਹੁਤ ਜ਼ਰੂਰੀ ਹੈ ਦੇਖੋ ਫੋਰਨ ਇਨਵੇਡਰ ਨੇ ਆ ਕੇ ਕਬਜ਼ਾ ਕੀਤਾ ਸੀ ਜੋ ਸੀ ਇਤਿਹਾਸ ਸੀ ਠੀਕ ਹੈ ਨਾ ਔਰ ਹਿੰਦੂ ਮੁਸਲਿਮ ਕਮਿਊਨਿਟੀ ਨੂੰ ਹੁਣ ਸਮਝਣਾ ਚਾਹੀਦਾ ਦੋਨੋਂ ਆਪਣੀ ਇੱਥੋਂ ਦੇ ਇੰਡੀਅਨਸ ਨੇ ਨੈਚੁਰਲ ਇੰਡੀਅਨ ਨੇ ਨੈਚੁਰਲ ਭਾਰਤੀ ਨੇ ਤੇ ਆਪਾਂ ਤੇ ਇਹੀ ਅਪੀਲ ਕਰਾਂਗੇ ਕਿ ਰਾਮਚੰਦਰ ਜੀ ਦੇ ਛਲਾਵੇ ਚ ਜਿਹੜੀ ਇਹਨਾਂ ਦੀ ਪੋਲੀਟਿਕਸ ਆ ਉੱਚਣ ਆਓ ਰਾਮ ਰਾਜ ਚ ਵਿਸ਼ਵਾਸ ਕਰੋ ਮਰਿਆਦਾ ਪੁਰਸ਼ੋਤਮ ਸ੍ਰੀ ਰਾਮਚੰਦਰ ਜੀ ਚ ਵਿਸ਼ਵਾਸ ਕਰੋ ਪਰ ਛਲਾਵਿਆਂ ਚ ਨਾ ਆਓ ਠੀਕ ਹੈ ਤੇ ਇਹਦੇ ਕਹਿੰਦੇ ਹੋਏ ਸਰ ਮੈਂ ਬਾਕੀ ਅਮਰਜੀਤ ਜੀ ਨੂੰ ਕਹਿੰਦਾ ਕਿ ਜੋ ਆਪਣੇ ਲਾਸਟ ਬਾਈਟਸ ਦੇਣੀਆਂ ਉਹ ਆਪਣਾ ਬਿਲਕੁਲ ਬੇਸਿਕਲੀ ਮੈਂ ਲਾਸਟ ਕੁਐਸਚਨ ਹੈ ਵੀਡੀਓ ਲਾਸਟ ਟਾਈਮ ਵੀ ਮੇਰੀ ਲੰਬੀ ਹੋ ਗਈ ਸੀ ਇਸ ਕਰਕੇ ਸਾਨੂੰ ਉਹ ਪਾਰਟ ਦੇ ਵਿੱਚ ਪਾਉਣੀ ਪੈ ਰਹੀ ਹੈ ਇਸ ਕਰਕੇ ਇਸ ਵਾਰੀ ਕੋਸ਼ਿਸ਼ ਕਰ ਰਹੇ ਕਿ ਵੀਡੀਓ ਥੋੜੀ ਛੋਟੀ ਰਹੇ ਨੈਕਸਟ ਟਾਈਮ ਅਸੀਂ ਜ਼ਰੂਰ ਇਸ ਵਿਸ਼ੇ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਥੋੜਾ ਜਿਹਾ ਐਲੈਬੋਰੇਟ ਕਰਾਂਗੇ ਕਿ ਮੋਦੀ ਸਾਹਿਬ ਦੇ ਆਉਣ ਦੇ ਕਿੰਨੇ ਚਾਂਸ ਨੇ ਜਾਂ ਕਿੱਦਾਂ ਨੇ ਉਸ ਚੀਜ਼ ਨੂੰ ਹਾਂ ਮੋਦੀ ਭਗਤ ਬਾਈ ਜੀ ਮੋਦੀ ਭਗਤ ਇਹ ਵੀ ਸਮਝਣ ਕਿ ਮੋਦੀ ਸਾਹਿਬ ਦੇ ਕੁਝ ਅੱਛੇ ਕੰਮ ਨੇ ਜਿਨ੍ਹਾਂ ਨਾਲ ਆਪਾਂ ਸਹਿਮਤ ਹੈਗੇ ਆ ਬਿਲਕੁਲ ਸਾਡਾ ਹਿੱਤ ਇਹ ਹੈ ਕਿ ਜਿਵੇਂ ਅਸੀਂ ਸੱਤ ਦੇ ਵਿੱਚ ਕਿਸੇ ਵਿਸ਼ੇ ਨੂੰ ਡਿਸਕਸ ਕਰਦੇ ਹਾਂ ਉਦਾਂ ਹੀ ਅਸੀਂ ਦੋਵੇਂ ਜਾਣੇ ਡਿਸਕਸ ਕਰਦੇ ਹਾਂ ਇਹਦੇ ਚ ਤੁਹਾਡਾ ਮਤ ਹੋਰ ਹੋ ਸਕਦਾ ਸਾਡਾ ਮਤ ਹੋ ਸਕਦਾ ਇੰਡੀਵਿਜੁਅਲ ਸੋਚ ਹੈ ਸਾਡਾ ਕਿਸੇ ਦਾ ਦਿਲ ਦਿਖਾਉਣ ਦਾ ਕੋਈ ਇਹਦੇ ਵਿੱਚ ਸਾਡੀ ਮਤਲਬ ਮੰਸ਼ਾ ਨਹੀਂ ਹੈਗੀ ਪਲੀਜ਼ ਇਸ ਗੱਲ ਨੂੰ ਨੋਟ ਕੀਤਾ ਜਾਵੇ ਅਸੀਂ ਇੱਕ ਮੁੱਦੇ ਨੂੰ ਆਪਣੇ ਤਰੀਕੇ ਦੇ ਨਾਲ ਡਿਸਕਸ ਕਰਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਔਰ ਅਸੀਂ ਇਹ ਵੈਲਕਮ ਕਰਦੇ ਹਾਂ ਤੁਹਾਡੇ ਜੋ ਵੀ ਵਿਚਾਰ ਹੈ ਸਾਨੂੰ ਕਮੈਂਟ ਬਾਕਸ ਦੇ ਤੇ ਆਉਣ ਵਾਲਾ ਸਰ ਨਵਾਂ ਚੈਨਲ ਆਪਾਂ ਮਤਲਬ ਨਾਲ ਇਸ ਚੈਨਲ ਤੇ ਹਿੰਦੀ ਕੰਟੈਂਟ ਚ ਵੀ ਕੁਛ ਨੈਚੁਰਲ ਟੋਪਿਕ ਨੂੰ ਆਪਾਂ ਹੱਥ ਪਾਉਂਦੇ ਹਾਂ ਤੇ ਆਪਾਂ ਨਾਲ ਹਿੰਦੀ ਚ ਵੀ ਆਪਣਾ ਕੰਟੈਂਟ ਪੇਸ਼ ਕਰਾਂਗੇ ਠੀਕ ਹੈ ਤਾਂ ਕਿ ਥੋੜਾ ਜਿਹਾ ਸਾਡਾ ਨਾਰਥਨ ਇੰਡੀਆ ਚ ਵੀ ਥੋੜਾ ਜਿਹਾ ਵਿਊਰ ਸਾਡੇ ਨਾਲ ਆਪਾਂ ਬਾਕੀਆਂ ਦੇ ਸਟੇਟਾਂ ਦੇ ਪੱਖ ਵੀ ਸਮਝ ਸਕੀਏ ਤੇ ਮੌਕਾ ਮਿਲੂਗਾ ਸਾਨੂੰ ਬਿਲਕੁਲ ਵੈਸੇ ਵੀ ਆਪਾਂ ਪੰਜਾਬੀ ਭਰਾ ਆਪਣੀ ਮਾਂ ਬੋਲੀ ਤੇ ਸਭ ਤੋਂ ਅੱਗੇ ਹੀ ਆ ਪਰ ਹਿੰਦੀ ਸਾਡੇ ਲਈ ਕੋਈ ਇੰਨੀ ਵਾਂਝੀ ਨਹੀਂ ਹੈਗੀ ਆਪਾਂ ਨੂੰ ਹਿੰਦੀ ਸਮਝ ਲੱਗਦੀ ਸਮਝ ਲੱਗਦੀ ਹੈ ਇਹੋ ਜੀ ਕੋਈ ਗੱਲ ਨਹੀਂ ਬੇਸਿਕਲੀ ਸਾਡੀ ਨੈਸ਼ਨਲ ਲੈਂਗੁਏਜ ਪੰਜਾਬੀ ਪ੍ਰਾਇਓਰਟੀ ਤੇ ਹੈ ਮਾਂ ਬੋਲੀ ਆ ਪੰਜਾਬੀ ਮਾਂ ਬੋਲੀ ਆ ਪੰਜਾਬੀ ਹਮੇਸ਼ਾ ਸਾਡਾ ਪਹਿਲਾ ਪਿਆਰ ਹੈ ਪੰਜਾਬੀ ਰਹੇਗਾ ਪਰ ਜਦੋਂ ਅਸੀਂ ਕਿਸੇ ਨਾਲ ਕਮਿਊਨੀਕੇਟ ਕਰਨਾ ਹੁੰਦਾ ਇੰਡੀਆ ਤੋਂ ਬਾਹਰ ਜਾਂ ਦੂਸਰੇ ਕਿਸੇ ਗੈਰ ਪੰਜਾਬੀ ਨਾਲ ਤੇ ਸਾਨੂੰ ਹਿੰਦੀ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਤਾਂ ਹੀ ਅਸੀਂ ਆਪਣੀ ਕਮਿਊਨੀਕੇਟ ਕਰ ਸਕਾਂਗੇ ਵੀਰ ਜੀ ਇੰਨਾ ਕਹਿੰਦੇ ਹੋਏ ਵੀਡੀਓ ਖਤਮ ਕਰਦੇ ਹਾਂ ਪਲੀਜ਼ ਆਪਣੇ ਕਮੈਂਟ ਜ਼ਰੂਰ ਕਮੈਂਟ ਸਰ ਨਮਸਕਾਰ ਜੀ ਨਮਸਕਾਰ ਸਤਿ ਸ਼੍ਰੀ ਅਕਾਲ ਆਦਾਬ ਥੈਂਕ ਯੂ ਜੀ